ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਆਓ ਅੱਜ ਇੱਕ ਬਹੁਤ ਹੀ ਵਧੀਆ ਤੇ ਇੰਟਰਸਟਿੰਗ ਫੈਕਟ ਦੀ ਗੱਲ ਕਰਦੇ ਆ, ਕਿਉਂਕਿ ਸਾਰੀ ਜਨਤਾ ਜਿਹੜੀ ਇਹ ਪਹਾੜਾਂ ਦੇ ਉੱਤੇ ਚੜੀ ਹੋਈ ਹੈ। ਔਰ ਅੱਜ ਦੀ ਜਿਹੜੀ ਮੇਰੀ ਵੀਡੀਓ ਹੈ ਕੈਂਪਟੀ ਫਾਲ ਦੇ ਉੱਤੇ, ਜਦੋਂ ਮੈਂ ਵੀ ਸਰਚ ਕਰਨ ਲੱਗਾ ਸੀ ਤੇ ਮੈਂ ਸੀ ਦੇ ਨਾਲ ਕੈਂਪਟੀ ਲਿਖਿਆ, ਪਰ ਕੇ ਤੋਂ ਸਟਾਰਟ ਹੁੰਦਾ ਹੈ ਕੈਂਪਟੀ ਫਾਲ ਜਿਹੜਾ ਮਸੂਰੀ ਦੇ ਵਿੱਚ ਹੈ, ਪਰ ਇਹ ਡਰਾਈ ਵਰਡ ਸੀ ਤੋਂ ਹੀ ਹੋਇਆ। ਆਓ ਦੇਖਦੇ ਹਾਂ ਥੋੜ੍ਹਾ ਜਿਹਾ ਇਹਨੂੰ ਤੋੜ ਕੇ ਵੇਹਨੇ ਆ ਤੇ ਇਹ ਕੀ ਹੈ ਚੀਜ਼। ਕੈਂਪਟੀ ਫਾਲ ਬਾਰੇ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਕੈਂਪਟੀ ਫਾਲ ਉਹੀ ਇੱਕ ਸੋਰਸ ਹੁੰਦਾ ਹੈ ਜਿੱਥੋਂ ਇੱਕ ਵਾਟਰ ਲਗਾਤਾਰ ਉੱਪਰਲੀਆਂ ਪਹਾੜੀਆਂ ਤੋਂ ਥੱਲੇ ਨੂੰ ਲਗਾਤਾਰ ਵਹਿੰਦਾ ਰਹਿੰਦਾ ਹੈ, ਔਰ ਉਹ ਲਗਾਤਾਰ ਚੱਲਣ ਕਰਕੇ ਉਹ ਏਰੀਏ ਠੰਡੇ ਵੀ ਹੋ ਜਾਂਦੇ ਨੇ ਔਰ ਗ੍ਰੀਨਰੀ ਵੀ ਬਹੁਤ ਹੁੰਦੀ ਹੈ। ਔਰ ਕੈਂਪਟੀ ਫਾਲ ਦਾ ਇਤਿਹਾਸ ਇਹ ਕਹਿੰਦਾ ਕਿ ਜਦੋਂ ਬ੍ਰਿਟਿਸ਼ ਲੋਕ ਜਿਹੜੇ ਸੀ ਉਹ ਅਫਸਰ ਜਿਨ੍ਹਾਂ ਨੇ ਸਾਡੇ ਤੇ ਰਾਜ ਕੀਤਾ, ਜਦੋਂ ਬ੍ਰਿਟਿਸ਼ ਲੋਕ ਕੋਈ ਟੀ ਪਾਰਟੀ ਆਰਗੇਨਾਈਜ਼ ਕਰਦੇ ਸੀ ਤਾਂ ਉਹ ਇੱਕ ਠੰਡੀ ਜਗ੍ਹਾ ਜਾ ਕੇ ਲੱਭਦੇ ਸੀ, ਤਾਂ ਉਹ ਠੰਡੀ ਜਗ੍ਹਾ ਤੇ ਜਾ ਕੇ ਜਦੋਂ ਪਾਰਟੀ ਕਰਦੇ ਸੀ ਤੇ ਉੱਥੋਂ ਹੀ ਨਾਂ ਨਿਕਲ ਕੇ ਆਇਆ ਕੈਂਪਟੀ ਫਾਲ। ਕਿਉਂਕਿ ਤੁਸੀਂ ਦੇਖ ਲਓ ਇੱਥੇ ਦੋ ਵਰਡ ਆ ਰਹੇ ਨੇ ਤੁਹਾਡੇ ਸਾਹਮਣੇ, ਕੈਂਪ ਪਲੱਸ ਟੀ। ਕੈਂਪ ਦਾ ਮਤਲਬ ਹੁੰਦਾ ਹੈ ਕੋਈ ਵੀ ਕੈਂਪ ਜਾ ਕੇ ਕਿਤੇ ਵੀ ਜਾ ਕੇ ਲਗਾਉਣਾ, ਤੇ ਟੀ ਦਾ ਮਤਲਬ ਚਾਹ, ਤੇ ਚਾਹ ਦੀ ਕਰ ਰਹੇ ਨੇ ਅੰਗਰੇਜ਼ ਪਾਰਟੀ ਕਿੱਥੇ ਜਾ ਕੇ, ਕਿੱਥੇ ਪਹਾੜੀ ਇਲਾਕੇ ਤੇ ਜਿੱਥੇ ਵਾਟਰਫਾਲ ਹੈ, ਵਾਟਰ ਲਗਾਤਾਰ ਡਿੱਗ ਰਿਹਾ ਹੈ, ਉਸੇ ਜਗ੍ਹਾ ਦਾ ਨਾਂ ਉਹਨਾਂ ਨੇ ਰੱਖਤਾ ਕੈਂਪਟੀ ਫਾਲ। ਸਭ ਤੋਂ ਪਹਿਲਾਂ 1835 ਦੇ ਵਿੱਚ ਜੋਹਨ ਮੈਕਨੈਨ ਨੇ ਇਹ ਜਿਹੜਾ ਸੀ ਐਜ ਅ ਟੂਰਿਸਟ ਪਲੇਸ ਜਿਹੜੀ ਉਹਨੇ ਡਿਵੈਲਪ ਕੀਤੀ। ਉਹਦੇ ਬਾਅਦ ਅੱਜ ਵੀ ਬਹੁਤ ਪਾਪੂਲਰ ਹੈ, ਮੈਨੂੰ ਚੰਗੀ ਤਰ੍ਹਾਂ ਚੇਤਾ ਕਿ ਸਾਡੇ ਪ੍ਰੋਫੈਸਰ ਡਾਕਟਰ ਵੀਕੇ ਸਿੰਘ ਹੋਣਾ ਗਵਰਨਮੈਂਟ ਕਾਲਜ ਗੁਰਦਾਸਪੁਰ ਤੋਂ ਸਾਡਾ ਟੂਰ ਖੜਿਆ ਸੀ ਤੇ ਅਸੀਂ ਉਦੋਂ ਵੀ ਇਹ ਜਗ੍ਹਾ ਦੇਖ ਕੇ ਆਏ ਸੀ ਅੱਜ ਤੋਂ 10-15 ਸਾਲ ਪਹਿਲਾਂ। ਸੋ ਅਗਲੀ ਗੱਲ ਕਰਦੇ ਹਾਂ ਕਿ ਕੈਂਪਟੀ ਫਾਲ ਐਕਚੁਅਲੀ ਹੈ ਕਿੱਥੇ ਹੈ। ਕੈਂਪਟੀ ਫਾਲ ਬਿਲਕੁਲ ਜਦੋਂ ਤੁਸੀਂ ਦੇਖਦੇ ਹੋ ਤੇ ਉੱਤਰਾਖੰਡ ਜਿਹੜੀ ਸਟੇਟ ਹੈ ਉਹਦੇ ਵਿੱਚ ਤਹਿੜੀ ਗੜਵਾਲ ਜਿਹੜਾ ਡਿਸਟ੍ਰਿਕਟ ਹੈ ਉਹਦੇ ਵਿੱਚ ਲੋਕੇਟਡ ਹੈ, ਔਰ ਇਹ ਡਿਸਟ੍ਰਿਕਟ ਦੇ ਵਿੱਚ ਹੈਗਾ 13 ਕਿਲੋਮੀਟਰ ਜਿਹੜਾ ਅਵੇ ਫਰਾਮ ਦੀ ਮਸੂਰੀ ਤੇ 45 ਕਿਲੋਮੀਟਰ ਅਵੇ ਫਰਾਮ ਦੀ ਦੇਹਰਾਦੂਨ ਤੋਂ ਜਿਹੜਾ ਇਹਦੀ ਲੋਕੇਸ਼ਨ ਬਣਦੀ ਹੈ। ਔਰ ਆਗਰਾ ਦੀ ਜਿਹੜਾ ਬੈਂਗਲੋ ਕੀ ਕੰਡੀ ਇਹ ਏਰੀਆ, ਇਹ ਸੋਰਸ ਆਫ ਵਾਟਰ ਹੈ ਜਿੱਥੋਂ ਪਾਣੀ ਜਿਹੜਾ ਵਹਿੰਦਾ ਹੈ। ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਿਹੜੇ ਪਿਛਲੇ ਸੋਰਸ ਹੁੰਦੇ ਨੇ ਉੱਥੋਂ ਹੀ ਲਗਾਤਾਰ ਜਿਹੜੇ ਕਿ ਜਿੰਨੇ ਵੀ ਦਰਿਆ ਨੇ ਕਿ ਇੱਕ ਨਾ ਇੱਕ ਪੁਆਇੰਟ ਤੋਂ ਜਾ ਕੇ ਸਟਾਰਟ ਹੁੰਦੇ ਨੇ ਤੇ ਅੱਗੋਂ ਮਿਲਦੇ ਜਾਂਦੇ ਨੇ ਤੇ ਵੱਡਾ ਰੂਪ ਧਾਰਨ ਕਰਦੇ ਨੇ, ਪਰ ਇਹ ਜਸਟ ਉੱਤੋਂ ਥੱਲੇ ਡਿੱਗ ਰਿਹਾ ਹੈ। ਪਾਣੀ ਲਗਾਤਾਰ ਐਜ ਏ ਟੂਰਿਸਟ ਪਲੇਸ ਬਣ ਚੁੱਕਾ ਹੈ। ਔਰ ਆਹ ਤੁਹਾਨੂੰ ਥੋੜ੍ਹਾ ਜਿਹਾ ਜਾਣਕਾਰੀ ਦੇਵਾਂ ਕਿ ਮਸੂਰੀ ਬਹੁਤ ਮਸ਼ਹੂਰ ਸ਼ਹਿਰ ਹੈ। ਮਸੂਰੀ ਦਾ ਨਾਂ ਕਿੱਥੋਂ ਪਿਆ, ਇਹਨੂੰ ਕੁਵੀਨਸ ਆਫ ਹਿਲਸ ਕਿਹਾ ਜਾਂਦਾ ਹੈ, ਪਹਾੜੀਆਂ ਦੀ ਰਾਣੀ ਕਿਹਾ ਜਾਂਦਾ ਹੈ। ਕਿਉਂ ਕਿਹਾ ਜਾਂਦਾ ਹੈ ਕਿ ਬਹੁਤ ਖੂਬਸੂਰਤੀ ਕਰਕੇ, ਬਹੁਤ ਸਨੇ ਜਿਹੜੇ ਘਣੇ ਜੰਗਲ ਨੇ ਔਰ ਬਹੁਤ ਵਧੀਆ ਰੁੱਖ ਨੇ ਇੱਥੇ, ਜਿਹੜੇ ਆਕਸੀਜਨ ਭਰਪੂਰ ਏਰੀਆ ਹੈ, ਕੁਵੀਨਸ ਆਫ ਹਿਲਸ ਕਿਹਾ ਜਾਂਦਾ ਹੈ। ਔਰ ਇਹਦਾ ਨਾਂ ਜਿਹੜਾ ਹੈ ਇਹਦੇ ਤੋਂ ਪਿਆ, ਮਨਸੂਰ MANSUR। ਹਾਂ, ਇਹ ਇੱਕ ਸ਼ਰਬ ਹੈ। ਸ਼ਰਬਸ ਕੀ ਹੁੰਦੀਆਂ ਨੇ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਹਰਬਸ ਦੀ, ਸ਼ਰਬਸ ਦੀ ਤੇ ਟ੍ਰੀਜ ਦੀ, ਤੇ ਇਹ ਇੱਕ ਸ਼ਰਬ ਹੈ। ਜਿਹੜੀ ਇਹ ਸ਼ਰਬਸ ਹੈ ਇਹਦੇ ਤੋਂ ਹੀ ਇਹਦਾ ਨਾਂ ਪਿਆ, ਇਹ ਇੱਥੋਂ ਦੀ ਨੇਟਿਵ ਹੈ, ਯਾਨੀ ਕਿ ਇੱਥੋਂ ਇਸ ਏਰੀਏ ਦੇ ਵਿੱਚ ਜਿਹੜੀ ਇਹ ਸ਼ਰਬ ਪਾਈ ਜਾਂਦੀ ਸੀ। ਸ਼ਰਬ ਹੁੰਦਾ ਜਿਹਦੇ ਵਿੱਚ ਇੱਕ ਸਟੈਮ ਜਿਹੜਾ ਪ੍ਰੋਪਰ ਡਿਸਟਿੰਗੁਇਸ਼ ਨਹੀਂ ਹੋਇਆ ਹੁੰਦਾ, ਉਹਨੂੰ ਜਿਹੜੀ ਇੰਟਰਮੀਡੀਏਟ ਵਾਲੀ ਜਿਹੜੀ ਹੈ ਪਲਾਂਟਸ ਦੀ ਕੈਟਾਗਰੀ 1, 2 ਐਂਡ 3 ਇਹ ਸੈਕਿੰਡ ਵਾਲੀ ਕੈਟਾਗਰੀ ਦੇ ਵਿੱਚ ਆਉਂਦਾ ਹੈ। ਔਰ ਇਹਦੇ ਵਿੱਚ ਤੁਸੀਂ ਦੇਖੋ ਕਿ 7 ਪਲੇ 1803 ਦੇ ਵਿੱਚ ਗੋਰਖਾ
ਦੇ ਉਮੇਰ ਸਿੰਘ ਥਾਪਾ ਦੇ ਅੰਡਰ ਜਿਹੜਾ ਸੀ ਉਹਨਾਂ ਨੇ ਇਹਨੂੰ ਫਤਿਹ ਕੀਤਾ। ਉਹਦੇ ਬਾਅਦ ਜਿਹੜਾ 1825 ਦੇ ਵਿੱਚ ਕੈਪਟਨ ਫਰੈਡਰਿਕ ਜੋਂਗ ਆਇਆ, ਇਹਦੇ ਵਿੱਚ ਜਾ ਕੇ ਇਹ ਉਹੀ ਏਰੀਆ ਜਿੱਥੇ ਜਾ ਕੇ ਸਾਡਾ ਜਿਹੜਾ ਨਹਿਰੂ ਪਰਿਵਾਰ, ਜਿਹੜਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ, ਉਹਨਾਂ ਦੀ ਸਿਸਟਰ ਵਿਜੇ ਲਕਸ਼ਮੀ ਪੰਡਿਤ ਜਿਹੜੀ UN ਦੇ ਮੈਂਬਰ ਰਹੇ ਨੇ, ਉਹ ਵੀ ਉੱਥੇ ਜਾ ਕੇ ਸਟੇਅ ਕਰਦੇ ਰਹੇ। ਔਰ ਸਾਡੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜਿਹੜੇ ਇਹਨਾਂ ਦੀ ਡਾਟਰ ਹੈ, ਉਹ ਵੀ ਇਸ ਏਰੀਏ ਦੇ ਵਿੱਚ ਜਾ ਕੇ ਸਟੇਅ ਕਰਦੇ ਰਹੇ ਨੇ। ਸੋ ਇਹ ਅੱਜ ਦੀ ਜਿਹੜੀ ਮੇਰੀ ਵੀਡੀਓ ਸੀ, ਇਹ ਸਿਰਫ ਇੱਕ ਥੋੜ੍ਹਾ ਜਿਹਾ ਫੈਕਟ ਤੁਹਾਨੂੰ ਦੱਸਣਾ ਕਿ ਦੁਨੀਆ, ਸਾਡੇ ਬੱਚੇ, ਸਾਡੇ ਫੈਮਲੀਆਂ ਬਹੁਤ ਘੁੰਮਣ ਜਾ ਰਹੀਆਂ ਨੇ। ਥੋੜ੍ਹਾ ਜਿਹਾ ਦੱਸ ਦੇਈਏ ਇਹਦੇ ਬਾਰੇ, ਇੱਦਾਂ ਦੇ ਫੈਕਟ ਹੋਰ ਵੀ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗਾ। ਔਰ ਮੇਰੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰ ਲਿਓ ਮੇਰੇ ਚੈਨਲ ਨੂੰ। ਫਿਊਚਰ ਦੇ ਵਿੱਚ ਇੱਕ ਨਵੇਂ ਟੋਪਿਕ ਦੇ ਨਾਲ, ਨਵੇਂ ਜਿਹੜਾ ਕੰਟੈਂਟ ਦੇ ਨਾਲ ਤੁਹਾਡੇ ਨਾਲ ਫੇਰ ਮਿਲਾਂਗੇ। ਥੈਂਕ ਯੂ, ਥੈਂਕ ਯੂ, ਥੈਂਕ ਯੂ ਵੈਰੀ ਮੱਚ।